गुंडागर्दी का नंगा नाच देखने मिलिया है। तो इस कदर तस्वीर सामने आई ने कि जिसनों देख के साफ देखा जा सकता है कि नौजवानों के हुण पुलिस का कोई खौफ नहीं रहा। इन्हों गुंडिया दे विच पुलिस का कोई खौफ नज़र नहीं आ रहा, क्योंकि जेकर तुहानू सीसी टीवी तस्वीर दिखावांगे तो तुसी भी कहोगे कि हाँ, जो लोग ने हुण पुलिस तो इन्ने बेखौफ हो गए ने कि वारदात नू शरेआम अंजाम दे रहे ने। तो हुण तस्वीर सामने आईया ने जिथे तीन तो चार तो पांच नहीं, घट्टो घट छे तो सत्त बाइकां जो ने एक तो बाद एक निकलदियां ने, ते नाल ही इन्हां नौजवानों के वलों शरेआम इलाके दे विच गुंडागर्दी की जाती है। तो फिर छे तो सत्त करीब गड्डियां दी भनतोड़ जो है कर दित्ती जाती है। रात के समय की यह घटना जो है दसी जा रही है, जलंधर की घटना यह दसी जा रही है, जिथे कि शरेआम गुंडागर्दी का नंगा नाच जो है देखने को मिले। इस कदर गड्डियां इस कदर बाइकां गुजरदियां ने कि साफ देखा जा सकता है सीसी टीवी दे विच, ते भनतोड़ जो है गड्डियां दी की गई है। शरेआम जो शीशे ने वो भन्ने गए ने, सीसी टीवी दे विच तस्वीरां जो ने इन्हां गुंडियां दियां कैद हो चुकियां ने। हालांकि इलाका वासियां दा यह कहना है कि पुलिस का कोई खौफ जो है इन्हां दे विच नहीं नज़र आ रहा, ते लगातार अजिहियां घटनावां जो ने जलंधर दे विच वापरियां ने। ते हुण इह नवीं तस्वीर जो है सामने आई है, जो कि जलंधर दे बारगब कैंप इलाके दी दसी जा रही है। ते भी कहा जा रहा है कि हमलावरां ने सत्त कारा दे समेत एक एक्टिवा की भनतोड़ जो है की है। तो तस्वीर तुम उन्होंने गड्डिया की देख सकते हो। इलाका वासियों का कहना है कि गली दे विच उन्होंने जिन्नियां भी गड्डियां सन, सारिया गड्डियां की भनतोड़ जो है की गई है। ये तस्वीर छोटिया नहीं हैं, क्योंकि इन्हों देख के अंदाजा लगाया जा सकता है कि किस तरीके दे नाल एक तो बाद एक बाइक ते चोने नौजवान आते हैं। नौजवान हालांकि देखने दे विच सीसी टीवी दे विच सारे जो ने मुंडे घट उम्र के ही लग रहे ने, पर एक तो बाद एक बाइक जो है उत्थरों उधरों गुजरती है। तो इन्हां दे वल्लों ही भनतोड़ जो है इलाके दे विच कीती गई है। इलाके दे विच घरां दे बाहर खड़ियां जिन्नियां भी गड्डियां सन, इन्हां दे वल्लों उन्हां दी भनतोड़ कीती गई है। मतलब कि शरेआम जो है गुंडागर्दी दी तस्वीर सामने आईया ने, सीसी टीवी तुहानू दिखा रहे हैं। तो हमलावरां नूं हुण पुलिस का कोई डर नहीं रहा। इन्हां तस्वीरां नूं देख के तुसीं इसका अंदाजा जो है लगा सकते हो। जलंधर दियां इह तस्वीरां सामने आईयां ने। हालांकि इस पूरे मामले ते इलाका वासियां दा की कुछ कहना है, वह भी तुहानूं सुना दिंदे आ। ते पुलिस दे वल्लों हुण इन्हां नौजवानां दी भाल जो है जारी आ। पुलिस का कहना है कि जो बनदी कार्रवाई है इन्हां दे खिलाफ की जाएगी। तस्वीरां दा रुख करदे आ ते सुना दिंदे आ कि आखिरकार इलाका वासियां दा इस पूरे मामले ते की कुछ कहना है। ਕੀ ਨਾਮ ਆਪਣਾ ਜੀ? ਪਵਨ ਕੁਮਾਰ। ਕਿਹੜੀ ਜਗ੍ਹਾ ਤੋਂ? ਭਾਰਕੋ ਕੈਂਪ। ਕੀ ਮਾਮਲਾ? ਕਿਆ ਜਿਹੜਾ ਦੇਰ ਰਾਤ ਹੋਇਆ ਸਾਰਾ ਬਾਈ? ਰਾਤੀ ਦੇ 2:15 ਸੱਤ ਮੋਟਰਸਾਈਕਲ ਆਏ ਨੇ ਸਪਲੈਂਡਰ, ਸੱਤੇ ਨਵੇਂ ਸੀ, ਅਤੇ ਉਹਨਾਂ ਨੇ ਆ ਕੇ ਸਾਰੀ ਗਲੀ ਦੀ ਗੱਡੀਆਂ ਨੂੰ ਇੱਟਾਂ ਮਾਰੀਆਂ, ਐਕਟਿਵਾ ਤੋੜੀਆਂ, ਪੰਜ ਛੇ ਗੱਡੀਆਂ ਵੀ ਤੋੜੀਆਂ, ਮੋਟਰਸਾਈਕਲ ਵੀ ਤੋੜੇ ਨੇ। ਤੁਹਾਡਾ ਕਿੰਨਾ ਨੁਕਸਾਨ ਹੋ ਗਿਆ ਗੱਡੀ ਦਾ? ਅਗਲਾ ਫਰੰਟ ਸ਼ੀਸ਼ਾ ਟੁੱਟਾ, ਡੈਂਟ ਪਏ ਜੀ। ਅਤੇ ਪਤਾ ਲੱਗਾ ਕੋਈ ਲੋਕ ਕੈਮਰੇ 'ਚ ਫੋਟੋ ਆਈ ਸੀਸੀਟੀਵੀ ਉਹਨਾਂ ਦੇ? ਉਹ ਤਾਂ ਕੈਮਰੇ 'ਚ ਤਾਂ ਆ ਗਈ, ਬਾਕੀ ਪਛਾਣੇ ਜਾਣਗੇ ਪੁਲਿਸ ਵਾਲੇ ਪਛਾਣਨਾ। ਪੁਲਿਸ ਕੰਪਲੇਂਟ ਕਰਤੀ ਹੈ? ਪੁਲਿਸ ਕੰਪਲੇਂਟ ਰਾਤੀ ਹੋ ਗਈ। ਥਾਣਾ ਕਿਹੜਾ ਪੈਂਦਾ? ਥਾਣਾ ਭਾਰਗੋ ਕੈਂਪ। ਕਿਹੜੀ ਜਗ੍ਹਾ ਤੋਂ? ਭਾਰਗੋ ਕੈਂਪ ਤੋਂ। ਸਰ ਕੀ ਮਾਮਲਾ, ਕੀ ਹੋਇਆ ਦੇਰ ਰਾਤ ਸਰ ਜਿਹੜਾ? ਸਰ ਲੇਟ ਨਾਈਟ ਕੋਈ 1:30 ਦੇ ਕਰੀਬ ਕਰੀਬ 6-7 ਮੋਟਰਸਾਈਕਲ 'ਤੇ ਮੁੰਡੇ ਇਕੱਠੇ ਹੋ ਕੇ ਆਏ ਆ, ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੇ, ਦੇਖਿਆ ਕਿ ਗੱਡੀਆਂ ਖੜੀਆਂ ਹੈ। ਕਰੀਬ ਕਿੰਨੀਆਂ ਗੱਡੀਆਂ ਦਾ ਨੁਕਸਾਨ ਕੀਤਾ ਫਿਰ ਇਹਨਾਂ ਨੇ? ਘੱਟੋ ਘੱਟ ਪੂਰੀ ਗਲੀ ਦੇ ਵਿੱਚ ਜਿੰਨੀਆਂ ਵੀ ਕਾਰਾਂ ਸੀਗੀਆਂ 3-4, ਸਭ ਦੇ ਫਰੰਟ ਸ਼ੀਸ਼ੇ, ਸਾਈਡ ਸ਼ੀਸ਼ੇ, ਕੋਈ ਸਕੂਟਰ ਨਜ਼ਰ ਆ ਰਿਹਾ, ਸਕੂਟਰ ਦੇ ਹੈੱਡਲਾਈਟਸ, ਬਾਈਕ ਤੋੜਦੇ ਗਏ ਅੱਗੇ ਜਿਹੜੇ ਲੋਕ ਵਾਰਦਾਤ ਕਰ ਰਹੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਫੋਟੋ ਉਹਨਾਂ ਦੀ ਕੋਈ? ਹਾਂ, ਉਹਨਾਂ ਦੀ ਕੈਦ ਹੋਈਆਂ ਦੀਆਂ ਫੋਟੋਆਂ। ਅਤੇ ਆਪਣਾ ਇਸ ਮਾਮਲੇ ਬਾਰੇ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ? ਹਾਂ, ਨਾਈਟ 'ਤੇ ਪੁਲਿਸ ਆਫਿਸਰ ਆਏ ਸੀਗੇ, PCR ਗੱਡੀ ਕੋਈ 55-56 ਨੰਬਰ ਦੱਸਦੇ ਪਏ ਸੀ, ਉਹ ਵੀ ਸੀਗੀ ਗੱਡੀ, ਅਤੇ ਇੰਸਪੈਕਟਰ ਹਰਦਿਆਲ ਸਿੰਘ ਜੀ। ਥਾਣਾ ਕਿਹੜਾ ਪੈਂਦਾ ਜੀ? ਆਪਾਂ ਨੂੰ ਭਾਰੋ ਕੈਂਪ ਥਾਣਾ ਲੱਗਦਾ। ਠੀਕ ਹੈ ਜੀ। ਨਾਮ ਆਪਣਾ? ਮੇਰਾ ਨਾਮ ਬਲਵਿੰਦਰ ਕੁਮਾਰ। ਕਿਹੜੀ ਜਗ੍ਹਾ ਤੋਂ? ਭਾਰਗੋ ਕੈਂਪ। ਜਿਹੜਾ ਦੇਰ ਰਾਤ ਮਾਮਲਾ ਹੋਇਆ, ਜਿਹੜਾ ਕੀ ਹੈ, ਕੀ ਸਾਰਾ ਮਾਮਲਾ? ਕੁਛ ਨਹੀਂ, ਆਪਾਂ ਸੁੱਤੇ ਤੇ ਸੀ ਅੰਦਰ ਸਾਰੇ ਜਣੇ, ਪਤਾ ਨਹੀਂ ਆਵਾਜ਼ ਆਈ ਬਾਹਰ, ਪਹਿਲੇ ਆਪਾਂ ਨਾਲ ਹੀ ਜਦੋਂ ਨਿਕਲੇ ਹਾਂ ਤਾਂ ਉਦੋਂ ਨਿਕਲ ਗਏ ਤੇ ਸੀ ਮੁੰਡੇ, ਪਰ ਇਹ ਗਏ ਮੋਟਰਸਾਈਕਲ 'ਤੇ ਲੱਭਾ ਲੁੱਭਾ ਤਾਂ ਆਏ ਨਹੀਂ ਪਿੱਛੇ। ਪਤਾ ਲੱਗਾ ਕਿੰਨੇ ਜਾਣੇ ਟੋਟਲ? ਉਹ ਹੈਗੇ ਸੀ ਕੋਈ 7 ਕੁ ਮੋਟਰਸਾਈਕਲ ਸੀ, ਕੀ ਜਣੇ 3-3 ਜਣੇ ਬੈਠੇ ਤੇ, 3-3 ਜਣੇ। ਕੋਈ ਸੀਸੀਟੀਵੀ ਫੋਟੋ ਵਗੈਰਾ ਵੀ ਆਈ ਸਾਹਮਣੇ? ਹਾਂ, ਇਹ ਕੈਮਰਾ। ਅਤੇ ਪੁਲਿਸ ਕੰਪਲੇਂਟ ਕਰਤੀ ਤੁਸੀਂ? ਹਾਂ, ਕਰਤੀ ਕਰਤੀ ਹੈ। ਆਪਣਾ ਨਾਮ ਬੋਲਦੀ ਬਾਈ? ਮੇਰਾ ਨਾਮ ਬਲਵਿੰਦਰ ਕੁਮਾਰ। ਠੀਕ ਹੈ ਭਾਅ ਜੀ। ਹਾਂਜੀ, ਕੀ ਨਾਮ ਆਪਣਾ ਜੀ? ਮੇਰਾ ਨਾਮ ਹੈ ਭਾਅ ਜੀ ਅਮਨਦੀਪ। ਕਿਹੜੀ ਜਗ੍ਹਾ ਤੋਂ ਬਾਈ? ਮੈਂ ਭਾਰਗੋ ਨਗਰ। ਕੀ ਮਾਮਲਾ? ਜਿਹੜਾ ਦੇਰ ਰਾਤ ਹੋਇਆ ਸਿਰਫ ਮਾਮਲਾ ਭਾਅ ਜੀ, ਰਾਤ ਨੂੰ ਤਕਰੀਬਨ 1:15-1:30 ਦਾ ਟਾਈਮ ਸੀਗਾ, 7-8 ਮੋਟਰਸਾਈਕਲ ਸੀਗੇ ਮੁੰਡੇ, ਬਹੁਤ ਸਪੀਡ ਨਾਲ ਆ ਰਹੇ, ਪਿੱਛੋਂ ਹੀ ਗੱਡੀਆਂ ਤੋੜਦੇ ਆਏ ਆ,
ਤੁਹਾਡੇ ਸਾਹਮਣੇ ਨਜ਼ਰ ਆ ਰਿਹਾ, ਇਹਦੇ ਵੀ ਸ਼ੀਸ਼ੇ ਭੰਨੇ ਹੋਏ ਆ, ਹਥਿਆਰ ਹੱਥਾਂ 'ਚ ਫੜੇ ਸੀਗੇ, ਕਿਰਪਾਨਾਂ ਸੀਗੀਆਂ, ਕੋਈ ਬੇਸ ਬੈਟ ਸੀ, ਤਾਂ ਕਾਫੀ ਨੁਕਸਾਨ ਲੋਕਾਂ ਦਾ ਕੀਤਾ। ਸੀਸੀਟੀਵੀ ਕੈਮਰੇ ਕਾਫੀ ਭਾਜੀ ਮੋਟਰਸਾਈਕਲ ਆਏ ਆ, ਸੱਤ ਮੋਟਰਸਾਈਕਲ ਆਏ ਨੇ ਜਿਹੜੇ ਤੇ ਦੋ ਦੋ ਤਿੰਨ ਤਿੰਨ ਬੰਦੇ ਬੈਠੇ ਬੈਠੇ ਹੋਏ ਆ। ਇਸ ਮਾਮਲੇ ਬਾਰੇ ਪੁਲਿਸ ਕੰਪਲੇਂਟ ਕਰਤੀ ਹੈ ਜੀ? ਅਸੀਂ ਭਾਜੀ ਇਹੀ ਕਹਿੰਦੇ ਆ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਜਲਦੀ ਜਲਦੀ ਇਹਦੀ ਕਾਰਵਾਈ ਕਰੇ। ਪੁਲਿਸ ਆਈ ਸੀ ਰਾਤੀ, ਕੁਛ ਨਹੀਂ ਕੀਤਾ ਜੀ, ਤਾਂ ਵੀ ਇਸ ਤੋਂ ਜ਼ਿਆਦਾ ਘਟਨਾ ਵੱਡੀ ਹੋਵੇ ਉਹ ਤੋਂ ਬਚ ਜਾਈਏ। ਮਾਮਲਾ ਕਿਹੜਾ ਸਰ? ਜੋ ਦੇਰ ਸਰ ਭਾਰੋ ਕੈਂਪ ਤੋਂ ਜੋ ਗੱਡੀਆਂ ਦੇ ਸ਼ੀਸ਼ੇ ਵਗੈਰਾ ਤੋੜੇ ਗਏ। ਮੈਂ ਇੱਥੇ ਗੁਰਦਿਆਲ ਸਿੰਘ ਥਾਣਾ ਭਾਰਗੋ ਕੈਂਪ ਡਿਊਟੀ ਅਫਸਰ ਥਾਣਾ ਰਾਤ ਦੀ ਰਾਤ ਸਾਨੂੰ ਕੀ ਫੋਨ ਆਇਆ ਕਿ ਕਿਸ਼ੋਰੀ ਮੁਹੱਲਾ ਭਾਰਗੋ ਕੈਂਪ ਵਿੱਚ ਗੱਡੀਆਂ ਦੀ ਜਿਹੜੀ ਆ ਜਿਹੜੇ ਮੁੰਡੇ ਆ ਦੋ ਤਿੰਨ ਤਿੰਨ ਜਿਹੜੇ ਮੋਟਰਸਾਈਕਲਾਂ ਸਵਾਰ ਆ ਇਹ ਸ਼ੀਸ਼ੇ ਭੰਨ ਗਏ ਆ। ਅਸੀਂ ਵੀ ਮੌਕੇ 'ਤੇ ਆਏ ਹਾਂ ਅਤੇ ਮੌਕੇ 'ਤੇ ਆ ਕੇ ਅਸੀਂ ਦੇਖਿਆ ਆ ਅਤੇ ਅਸੀਂ ਵੀਡੀਓ ਹੁਣ ਕੈਮਰੇ ਚੈੱਕ ਕਰ ਰਹੇ ਹਾਂ ਅਤੇ ਜਿੱਦਾਂ ਵੀ ਕੋਈ ਸਾਡੇ ਸਾਹਮਣੇ ਆਇਆ ਤਾਂ ਕਾਨੂੰਨ ਬਣਦੀ ਕਰ ਕਾਨੂੰਨੀ ਕਰ। ਤਕਰੀਬ ਕਿੰਨੀਆਂ ਗੱਡੀਆਂ ਦੇ ਸ਼ੀਸ਼ੇ ਤੋੜੇ ਗਏ ਨੇ? ਚਾਰ ਗੱਡੀਆਂ ਦੇ ਸ਼ੀਸ਼ੇ ਤੋੜੇ ਆ। ਠੀਕ ਹੈ।